तो पिंड के कोई शरारती आंसर ने जी वह उन्हों की आदत है वो ब्लैकमेल करते हैं हरेक किसी नूं कदे किसी ठेकेदार नूं ब्लैकमेल करन लग गए जी ठेकेदार तो पैसे की मंग करन लग गए जाके उन्हों की आदत है ब्लैकमेलर ने दोष लगे रहे हैं कहते तुसीं पहलां भी कई लोगों से ब्लैकमेल करके पैसे ले ने इह दोष ने उन्हां दे थोड़े चार पांच बंदों के नाम लिया कहिंदा कि ये अगे होए हुए ने पैसे भालदे ने सानूं कहिंदा किसी के थ्रू मंग भी की गई पैसे की पर असीं पैसे नहीं देने साडा हक है जमीन साडी है जाके उन्होंने नजायज़ कब्जे की मंशा के नाल सूर साहब की जमीन के तोड़फोड़ की है इन्हों की कंडादार पट्टी गेट पट्टिया उत्थे इन्हों के सोलर लाइटा के बैटरी पे से बैटरी ले चक ले गए थे दोष लाए ने कहिंदा कि साडी जमीन विचों पिलर पट्टे गए ने दो एसी भी चोरी करे गए ने थोड़े वालों किया गया है कम नहीं साडे वालों कोई नहीं साथी तो रात को अपनी ड्यूटी करके जी रात को सो गए सानू कोई पता नहीं है उठ जी ना मालक का नाम है केस चलता फिर तुम किए कहिंदा कब्जा कर सकते हो नवी फर्द चक्की फिरते हैं वो कहिंदा कि किसी का नाम ही नहीं मालक का कोई कोर्ट ने थोड़ा ऑर्डर दिता या थोड़ा धीर बनाया कि हाँ थोड़ा हिस्सा मिलेगा जमीन है वो कहते कि जेडे ये बंदे अगे हुए हैं कहते उन्होंने को पहले ही कहना काफ़ी जमीन पर कब्जा किया हो सच है बिल्कुल जमीन में जो पिलर पट्टे जा रहे हैं या फिर तुम्हें क्या कि समान भी चोरी होया तो कि तरीके कि मनसा ना ये शरारती अंसर थोड़े अटैक कर रहे हैं फिर ब्लैकमेलर बंदे हैं जी सारे पैसे मंगते हैं पहला भी इन्होंने कई बंद तो इदा डरा धमका के पाँच पाँच दस दस पंद्रह पंद्रह लख रुपया लिया तो डिमांड करिए हाँ डिमांड करिए जी इन्होंने कि भी सानू या जमीन दे दो बिचों पांच किले या सानू पैसे दे दो सत श्रीकाल जी तुसीं देख रहे हो एच एन वन न्यूज चैनल अजकल न्यू चंडीगढ़ दीआं जमीनां दी जे गल करिए तां रेट भी आसमानी छू रहे ने तां इस नूं लै के लगातार मामले भी सामने आ रहे ने तां न्यू चंडीगढ़ दे विच पैण वाला पिंड स्यूक दी जिहड़ी जमीन है खेडदारां दी उन्हां दा मसला उलझिया होया अज पूरा पिंड इकट्ठा हो के मुल्लांपुर पुलिस स्टेशन दे विच आया ते मामला की है गल्लबात करांगे क्योंकि पिंड दे वसनीक जिहड़े मालक ने जमीनां दे ओह इत्थे आए ने ते मामला की है जी अज तुसीं पूरा पिंड इकट्ठा होके आ गया मामला ये है जी सन 2016 दे विच मानयोग एडीसी साहब ने एक फैसला किया कि जिहड़ी साडी पिंड दी मुस्तरका जमीन है ये मालकां दी जमीन है उन्होंने मालक सानू इस जमीन दे मालक बनाता ते सारी जमीन दे हिस्से बन गए ते इंतकाल दर्ज हो गया ते इंतकाल दी रूह ते अगे कब्जा तां तकरीबन अद्धे आद तों ही पिंड दे जिमीदारां दा मालकां दा वाही बिजी हो रही है जमीन च तो उस टाइम तो फर्द के जोड़ा मोटेशन दर्ज हो गया से उस इंतकाल के रूह से बहुत सारे जिमीदार ने अपनी जमीन से जिन्होंने लोड़ सी उन्होंने बेची जाके तो वह जमीन बेचिया ने तो साढ़े नाल सूर साहब खड़े ने इन्होंने काफ़ी जमीन तकरीबन 200 एकड़ जमीन इन्होंने खरीदी है तो उत्थे 200 एकड़ जमीन जिथे ना पोजैशन से इन्हों का उत्थे तकरीबन 2016 तो ही इन्हों की कंडातार लगी हुई है तो इन्हों का उत्थे कमरा बनया हुआ तो पिंड के कोई शरारती आंसर ने जी वो उन्हों की आदत है वो ब्लैकमेल करते हैं हरेक किसी जिमें पिछे जी साढ़े मानयोग दर्शन सिंह जी खड़े ने फोरैसट मैनेजमेंट कमेटी के प्रेजिडेंट ने पिंड साडा इकट्ठा होकर खैर की लकड़ बेचता है आद तो ही बेची जाती है साडा वो रिकॉर्डमेंटेन है कख बबड़ बेचा जाता है तो जी पिंड के मालकान की ढाल है उसके मुताबिक वो जो पैसा वह डिस्ट्रीब्यूट किया जाता मालकों खेवटदारा चे हुण इन्होंने लकड़ वेचनी सी पिंड वालियां ने चक के एवें कदे किसी ठेकेदार नूं ब्लैकमेल करन लग गए जी ठेकेदार तो पैसे की मंग करन लग गए जाके उन्हां दी आदत है ब्लैकमेलर ने ते हुण जाके उन्होंने नजायज़ कब्जे की मंशा के नाल सूर साहब की जमीन के तोड़फोड़ की है इन्हों की कंडातार पट्टी गेट पट्टिया उत्थे इन्हां दे सोलर लाइटां दे बैटरे पे से बैटरे ले चक ले गए तो एक एसी एक सी दो सी दो एसी पे से उत्थे पुराने वो चक ले गए मतलब कि बिल्कुल शरेआम बदमाशी कर रहे हैं तो इस संबंधी असी मानयोग अपने मुख्य अफसर थाना मुल्लांपुर नूं दोष ला रहे हो चार पांच जिहड़े शरारती अंसर थे कौन ने नाम पता दस रहे तो असी मानयोग मुख्य अफसर साहब नूं ये बेनती की सी तो उन्होंने साडी रिक्वेस्ट ते सानूं कहा तुसीं आपदी दरखास्त दे दो तो असी अपना बहादुर सिंह मेन गुरनाम सिंह पुत्र केर सिंह करम सिंह ते काका सिंह जगतार सिंह इन्हां दे नाल कुछ होर ने मैं उन्होंने सारे मैनूं नाम याद नहीं इन्हां दी इक टीम है उन्होंने जाके उत्थे पूरी शरेआम बदमाशी की है तो हुण असी इत्थे देता ते अज विचारिया गया सी केस ते हुण पता लग गया मानयोग डीएसपी साडे डीएसपी खरट्टू मुल्लांपुर वो छुट्टी ते ने उन्होंने ये केस अपने को ले लिया तो उन्होंने सानू हुण सोमवार को दुबारे बुलाया तो सोमवार को भी तकरीबन अज पिंड दे साडे तकरीबन मेरे ख्याल 100 के करीब खेवटदार पहुंचे हुए सी तो सोमवार को कोशिश करांगे भी 200 खेवटदार इत्थे पहुंचणगे क्योंकि ये सब दी जद्दी जमीन है जी ये जट दा हक है जिमीदार दा हक है सो हुण असी बेनती करनी अज भी बेनती की सी भी जिहड़े ब्लैकमेलर ने सानू बेवजह परेशान कर रहे ने इन्हां दे खिलाफ मुकदमा दर्ज होना चाहिए जिन्हां तुसीं नाम लैने पिछले दिन ही उन्होंने कॉन्फ्रेंस की सी कहिंदे असीं ऐसी भाईचारे अपने हरिजन भरावां नूं 33% जिहा हिस्सा जिहड़ा दिवाउण वास्ते संघर्ष लड़ रहे हां
ਕਹਿੰਦਾ ਜੀ ਸਾਡਾ ਕੋਈ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈ, ਕਹਿੰਦਾ ਕਿ ਸਾਡਾ ਹਿੱਸਾ ਹੱਕ ਬਣਦਾ ਹੈ। ਦੇਖੋ ਉਹਨਾਂ ਨੇ ਆਹ ਮੰਨਿਆ ਵੀ ਅਸੀਂ 1996 ਤੋਂ ਕੇਸ ਪਾਇਆ ਹੋਇਆ ਅਤੇ 2016 'ਚ ਫੈਸਲਾ ਹੋਇਆ। ਫੈਸਲੇ ਦੇ ਵਿੱਚ ਮਾਨਯੋਗ ਏ ਡੀ ਸੀ ਨੇ ਇਹਨਾਂ ਨੂੰ ਧਿਰੀ ਨਹੀਂ ਬਣਾਇਆ, ਉਹਨਾਂ ਨੇ ਸਿਰਫ ਗ੍ਰਾਮ ਪੰਚਾਇਤ ਅਤੇ ਮਾਲਕਾਨ ਖੇਵੜਦਾਰ ਉਹਨਾਂ ਨੂੰ ਦੋਵਾਂ ਨੂੰ ਪਾਰਟੀ ਬਣਾਇਆ। ਦੇਖੋ ਸਾਡਾ ਬਹੁਤ ਵਧੀਆ ਭਾਈਚਾਰਾ, ਸਾਡੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਸਾਂਝਾ, ਉੱਥੇ ਹੀ ਸਾਰੇ ਜਨਰਲ ਕੈਟਾਗਰੀ ਦੇ ਲੋਕਾਂ ਦਾ ਸੰਸਕਾਰ ਹੁੰਦਾ, ਉੱਥੇ ਅਸੀਂ ਭਾਈਚਾਰੇ ਦਾ ਹੁੰਦਾ। ਅਤੇ ਸਾਡਾ ਪਿੰਡ ਦੇ ਵਿੱਚ ਖੇੜਾ ਸਾਂਝਾ, ਸਾਡੀ ਆਪਸੀ ਭਾਈਚਾਰਕ ਸਾਂਝ ਬਹੁਤ ਵਧੀਆ, ਸਾਰੇ ਐਸ ਸੀ ਭਾਈਚਾਰੇ ਨਾਲ ਬੜੀ ਵਧੀਆ ਸਾਂਝ ਆ, ਬਟ ਇਹ ਪੰਜ ਚਾਰ ਬੰਦੇ ਨੇ, ਇਹ ਬਲੈਕਮੇਲਰ ਨੇ, ਕੰਮ ਕੋਈ ਕਰਦੇ ਨੇ। ਕਹਿੰਦੇ ਕੇਸ ਚੱਲਦਾ ਫਿਰ ਤੁਸੀਂ ਕਿਵੇਂ ਕਹਿੰਦੇ ਕਬਜ਼ਾ ਕਰ ਸਕਦੇ ਹੋ? ਦੇਖੋ ਗੱਲ ਸੁਣੋ, ਜਿਹੜਾ ਕੇਸ ਚੱਲਦਾ ਹਾਈਕੋਰਟ ਨੇ ਸਟੇਟ ਸਕੋ ਦਿੱਤਾ ਹੈ ਕਿ ਜਿਹੜੇ ਜ਼ਿਮੀਂਦਾਰਾਂ ਨੂੰ ਮੈਂ ਮਾਲਕ ਬਣਾਇਆ ਉਹ ਜ਼ਿਮੀਂਦਾਰ ਇਸ ਜ਼ਮੀਨ 'ਤੇ ਜੋ ਮਰਜ਼ੀ ਕਰਦੇ ਰਹਿਣਗੇ ਅਤੇ ਜਿਹੜੇ ਖਰੀਦ ਕੇ ਸਟੇਟ ਤੋਂ ਪਹਿਲਾਂ ਮਾਲਕ ਬਣ ਗਏ ਉਹ ਕਰਦੇ ਰਹਿਣਗੇ। ਨਵੀਂ ਜਿਹੜੀ ਸੇਲ ਪਰਚੇਜ ਹੈ ਰਜਿਸਟਰੀ ਨਹੀਂ ਹੋ ਸਕਦੀ, ਸਿਰਫ ਰਜਿਸਟਰੀ 'ਤੇ ਪਾਬੰਦੀ ਹੈ, ਹੋਰ ਤਾਂ ਸਾਰੀ ਜ਼ਮੀਨ 'ਤੇ ਵਾਹੀ ਵੀ ਜਿੱਦਾਂ ਹੀ ਚੱਲਦੀ ਹੈ। ਸਟੇਟ ਸਕੋ ਦਾ ਮਤਲਬ ਕੀ ਹੁੰਦਾ? ਇਹ ਲੋਕਾਂ ਨੂੰ ਸ਼ਰੇਆਮ ਗੁੰਮਰਾਹ ਕਰ ਰਹੇ ਨੇ। ਹੁਣ ਲੋਕਾਂ ਨੂੰ ਇਹਨਾਂ ਨੇ ਇੱਕ ਹੋਰ ਪਰਸੋਂ ਚੌਥ ਤੋਂ ਖਬਰ ਚਲਾਈ ਹੋਈ ਹੈ ਵੀ ਇੰਤਕਾਲ ਤੋੜਵਾਤਾ ਜੀ ਅਸੀਂ, ਕੋਈ ਇੰਤਕਾਲ ਨਹੀਂ ਟੁੱਟਿਆ। ਜਿਹੜੀ ਚੀਜ਼ ਇੱਕ ਵਾਰੀ ਮਨਜ਼ੂਰ ਹੋ ਜਾਂਦੀ ਹੈ ਨਵੇਂ ਆਰਡਰ ਤੋਂ ਬਿਨਾਂ ਉਹਨੂੰ ਖਾਰਜ ਹੁੰਦੀ ਹੋ ਨਹੀਂ, ਇਹ ਬਿਲਕੁਲ ਗੁੰਮਰਾਹ ਕਰਕੇ ਲੋਕਾਂ ਨੂੰ, ਮਤਲਬ ਤਾਂ ਇੰਨਾ ਕਿਹਾ ਵੀ ਇਹ ਪੈਸੇ ਭਾਲਦੇ ਆ, ਬਲੈਕਮੇਲ ਕਰ ਰਹੇ ਹਾਂ ਵੀ ਅਸੀਂ ਇਹਨਾਂ ਨੂੰ ਬਲੈਕਮੇਲ ਕਰਾਂਗੇ, ਇਹਨਾਂ ਤੋਂ ਅਸੀਂ 5-7 ਲੱਖ ਰੁਪਇਆ ਲੈ ਲਾਂਗੇ। ਨਵੀਆਂ ਫਰਦਾਂ ਚੱਕੀ ਫਿਰਦੇ ਨੇ, ਉਹ ਕਹਿੰਦਾ ਕਿ ਕਿਸੇ ਦਾ ਨਾਮ ਹੀ ਨਹੀਂ ਮਾਲਕ ਦਾ। ਨਵੀਂ ਫਰਦ ਜਿਹੜੀ ਮੈਂ ਦੇਖ ਲਈ 2000 ਜਿਹੜੀ ਹੁਣ 4 ਸਾਲੇ ਦੇ ਵਿੱਚ ਨਵੀਂ ਜਮ੍ਹਾਂਬੰਦੀ ਬਣੀ ਹੈ, ਉਹਦੇ ਵਿੱਚੋਂ ਬਾਏ ਮਿਸਟੇਕ ਪਟਵਾਰੀ ਜੀ ਨਾਲ ਗੱਲ ਹੋ ਗਈ ਹੈ, ਬਾਏ ਮਿਸਟੇਕ ਕਿਤੇ ਆਹ ਇੰਤਕਾਲ ਦੀ ਨੋਟਿੰਗ ਪੈਣ ਤੋਂ ਰਹਿ ਗਈ, ਉਹ ਤਕਰੀਬਨ ਕੱਲ੍ਹ ਨੂੰ ਜਾਂ ਪਰਸੋਂ ਨੂੰ ਨੋਟਿੰਗ ਪੈ ਜੂਗੀ। ਜਦੋਂ ਡੀ ਐਸ ਪੀ ਸਾਹਿਬ ਨੇ ਬੁਲਾਇਆ ਉਹ ਨੋਟਿੰਗ ਵਾਲੀ ਫਰਦ ਇੱਥੇ ਆਊਗੀ। ਇਹ ਮੈਨੂੰ ਐਂ ਲੱਗਦਾ ਵੀ ਇਹ ਵੀ ਇਹਨਾਂ ਦੀ ਸਾਜਿਸ਼ ਹੈ, ਕਿਸੇ ਮਾਲ ਅਧਿਕਾਰੀ ਦੇ ਨਾਲ ਮਿਲੀ ਭੁਗਤ ਕਰਕੇ ਇਹਨਾਂ ਨੇ ਆ ਉਹਨੂੰ ਪੈਸੇ ਪੂਹੇ ਦੇ ਕੇ ਸਾਡੀ ਨੋਟਿੰਗ ਚੱਕੀ ਹੈ, ਅਸੀਂ ਇਹਦੀ ਵੀ ਤਫਤੀਸ਼ ਕਰਾਵਾਂ ਵੀ ਕਿ ਇਹ ਵੀ ਕਿਹੜੇ ਅਧਿਕਾਰੀ ਨੇ ਸਾਡੀ ਨੋਟਿੰਗ ਸਾਡੇ ਇੰਤਕਾਲ ਨਾਲ ਛੇੜਖਾੜ ਕੀਤੀ ਹੈ। ਜਿਹੜਾ ਸਮਾਜ ਨੇ ਤੋੜ ਭੰਨ ਕਰਿਆ ਜਾਂ ਤੁਸੀਂ ਕਹਿ ਰਹੇ ਹੋ ਕਿ ਉਹ ਪਿੱਲਰ ਪੱਟੇ ਨੇ, ਉਹਨਾਂ ਦੇ ਖਿਲਾਫ਼ ਤੁਸੀਂ ਕੰਪਲੇਂਟ ਕਰੀ, ਕੋਈ ਪਰਚਾ ਦਰਜ ਕੀਤਾ? ਕੰਪਲੇਂਟ ਕਰਤੀ ਜੀ, ਪਰਚਾ ਦਰਜ ਕਰਨ ਵਾਸਤੇ ਸਾਰਾ ਪਿੰਡ ਖੜਾ, ਪਰਚਾ ਦਰਜ ਕਰਾਉਣ ਹੀ ਆਏ ਹਾਂ ਅਤੇ ਅੱਜ ਇਹਨਾਂ ਨੇ ਕਿਹਾ ਵੀ ਡੀ ਐਸ ਪੀ ਸਾਹਿਬ ਨੇ ਕੇਸ ਨੂੰ ਆਪਣੇ ਹੱਥਾਂ 'ਚ ਲੈ ਲਿਆ, ਉਹ ਛੁੱਟੀ ਦੇ ਨੇ, ਉਹ ਆ ਜਾਣਗੇ ਅਤੇ ਉਹ ਆ ਕੇ ਡੀ ਐਸ ਪੀ ਸਾਹਿਬ ਨੇ ਸੋਮਵਾਰ ਦਾ ਟਾਈਮ ਦਿੱਤਾ, ਸੋਮਵਾਰ ਨੂੰ ਇਹ ਅਗਲੀ ਕਾਰਵਾਈ ਹੋ ਜੂਗੀ। ਇਹ ਪਿੱਲਰ ਪੱਟੇ ਗਏ ਨੇ ਜਾਂ ਦੋਸ਼ ਲੱਗ ਰਹੇ ਇਹਨਾਂ ਸ਼ਰਾਰਤੀ ਅਨਸਰਾਂ 'ਤੇ, ਅਤੇ ਉਹਨਾਂ ਦੀ ਜ਼ਮੀਨ ਸੂ ਸਾਹਿਬ, ਜ਼ਮੀਨ ਤੁਹਾਡੀ ਹੈ ਤਾਂ ਕਿਹਨਾਂ ਤੋਂ ਲਈ ਹੈ ਤੁਸੀਂ? ਮਾਲਕਾਨਾ ਤੋਂ ਲਈ ਹੈ ਜਾਂ ਫਿਰ ਸਾਨੂੰ ਜ਼ਮੀਨ ਹੈ? ਮਾਲਕਾਨਾ ਤੋਂ ਲਈ ਹੈ ਜੀ, ਇਹ ਖੇਵੜ ਬਣੀ ਵੀ ਹੈ ਅਤੇ ਇਹਨਾਂ ਸਾਰੇ ਪਿੰਡ ਵਾਲਿਆਂ ਤੋਂ ਖਰੀਦੀ ਵੀ ਹੈ ਅਤੇ ਪੁਰਾਣਾ ਸਾਡਾ ਉੱਥੇ ਪੋਜੈਸ਼ਨ ਹੈ। ਅਤੇ ਕਿੰਨੀ ਜ਼ਮੀਨ ਲਈ ਹੋਈ ਤੁਸੀਂ? ਇਹ ਤਕਰੀਬਨ ਸਾਡੇ ਕੋਲ 200-250 ਏਕੜ ਹੈ। ਹਾਂਜੀ, ਜਿਹੜੀ ਗੱਲ ਕਰੀਏ ਤੁਹਾਡੀ ਜ਼ਮੀਨ ਵਿੱਚੋਂ ਪਿੱਲਰ ਪੱਟੇ ਜਾ ਰਹੇ ਨੇ ਜਾਂ ਫਿਰ ਤੁਸੀਂ ਕਿਹਾ ਕਿ ਸਮਾਨ ਵੀ ਚੋਰੀ ਹੋਇਆ, ਤਾਂ ਕਿਹੜੇ ਤਰੀਕੇ ਨਾਲ, ਕਿਹੜੀ ਮਨਸਾ ਨਾਲ ਇਹ ਸ਼ਰਾਰਤੀ ਅਨਸਰ ਤੁਹਾਡੇ 'ਤੇ ਅਟੈਕ ਕਰ ਰਹੇ ਨੇ? ਫਿਰ ਇਹ ਬਲੈਕ ਮੇਲਰ ਬੰਦੇ ਆ ਜੀ, ਸਾਰੇ ਪੈਸੇ ਮੰਗਦੇ ਆ। ਜਿਹੜਾ ਵੀ ਬੰਦਾ ਇਸ ਪਿੰਡ 'ਚ ਨਵਾਂ ਆ ਜਾਂਦਾ, ਜ਼ਮੀਨ ਖਰੀਦ ਲੈਂਦਾ, ਇਹ ਉਸ ਬੰਦੇ ਨੂੰ ਹੀ ਬਲੈਕਮੇਲ ਕਰਨ ਲੱਗ ਜਾਂਦੇ ਅਤੇ ਉਹਦੇ ਤੋਂ ਹੀ ਇਹ ਪੈਸੇ ਦੀ ਡਿਮਾਂਡ ਕਰਨ ਲੱਗ ਜਾਂਦੇ ਆ। ਪਹਿਲਾਂ ਵੀ ਇਹਨਾਂ ਨੇ ਕਈ ਬੰਦਿਆਂ ਤੋਂ ਇੱਦਾਂ ਡਰਾ ਧਮਕਾ ਕੇ 5-5, 10-10, 15-15 ਲੱਖ ਰੁਪਏ ਲਿਆ। ਹੁਣ ਇਹ ਸਾਡੇ ਪਿੱਛੇ ਪਏ ਹੋਏ ਆ ਹੱਥ ਧੋ ਕੇ ਵੀ ਜੀ ਸਾਨੂੰ ਪੈਸੇ ਦਿਓ। ਇਹਨਾਂ ਦੇ ਕਈ ਬੰਦੇ ਆ ਸਾਨੂੰ ਜਿਹੜੇ ਵਿੱਚ ਵਾਲੇ ਕਹਿੰਦੇ ਆ, ਤੁਹਾਨੂੰ ਡਿਮਾਂਡ ਕਰੀਏ? ਹਾਂ, ਡਿਮਾਂਡ ਕਰੀ ਹੈ ਜੀ ਇਹਨਾਂ ਨੇ ਕਿ ਵੀ ਸਾਨੂੰ ਜਾਂ ਜ਼ਮੀਨ ਦੇ ਦਿਓ ਵਿੱਚੋਂ 5 ਕਿੱਲੇ ਅਤੇ ਜਾਂ ਸਾਨੂੰ ਪੈਸੇ ਦੇ ਦਿਓ। ਅਤੇ ਅਸੀਂ ਕਿੱਥੋਂ ਪੈਸੇ ਦੇ ਦਈਏ ਜੀ ਇਹਨਾਂ ਨੂੰ? ਪੈਸੇ ਲਏ ਵੀ ਇਹਨਾਂ ਨੇ ਪਹਿਲਾਂ ਕੋਈ ਨਹੀਂ? ਅਜੇ ਮੈਂ ਕੋਈ ਪੈਸਾ ਇਹਨਾਂ ਨੂੰ ਦਿਆ ਨਹੀਂ ਹੈ, ਠੀਕ ਹੈ। ਡਿਮਾਂਡ ਇਹਨਾਂ ਨੇ ਕਰੀ ਹੈ ਜੀ, ਹੈ ਜ਼ਿਮੀਂਦਾਰਾਂ ਦੇ ਅੱਜ ਦੇ ਕਬਜ਼ੇ ਨਹੀਂ ਹੈ, ਪਿਛਲੇ 100-100 ਸਾਲ ਦੇ ਕਬਜ਼ੇ ਹੈ। ਜ਼ਿਮੀਂਦਾਰ ਜ਼ਮੀਨ ਨੂੰ ਆਪਣੀ ਨੂੰ ਵਾਹ ਰਹੇ ਹੈ, ਬੀਜ ਰਹੇ ਹੈ, ਇਸੇ ਕਰਕੇ ਇਹਨਾਂ ਦੇ ਹੱਕ 'ਚ ਫੈਸਲੇ ਹੋਏ ਹੈ ਜ਼ਿਮੀਂਦਾਰਾਂ ਦੇ। ਕੋਰਟ, ਹਾਈ ਕੋਰਟ ਦੇ ਵੀ ਫੈਸਲੇ ਹੈਗੇ ਹੈ ਜਿੱਥੇ ਇਹਨਾਂ ਨੇ ਜਾ ਕੇ ਰੋਕੇ ਹੈ, ਉਹ ਵੀ ਜ਼ਿਮੀਂਦਾਰਾਂ ਦੇ ਹੱਕ 'ਚ ਹੋਇਆ, ਏ ਡੀ ਸੀ ਦਾ ਵੀ ਹੱਕ 'ਚ ਹੋਇਆ। ਇਹ ਕੋਈ ਅੱਜ ਦੇ ਕਬਜ਼ੇ ਨਹੀਂ ਹੈ ਜੀ ਵੀ ਨਵਾਂ ਕਬਜ਼ਾ ਕਰਕੇ ਕੋਈ ਬੰਦਾ ਆ ਕੇ ਬੈਠ ਗਿਆ, ਇਹ ਤਾਂ ਪਿਛਲੇ 100 ਸਾਲ ਤੋਂ ਕਬਜ਼ਾ ਜ਼ਿਮੀਂਦਾਰਾਂ ਦਾ। ਇਹਨਾਂ ਖਿਲਾਫ਼ ਕੰਪਲੇਂਟ ਕਰੀ ਹੁਣ ਤੁਸੀਂ? ਹਾਂ, ਮੈਂ ਇਹਨਾਂ ਦੇ ਖਿਲਾਫ਼ ਪੂਰੇ ਥਾਣੇ 'ਚ ਕੰਪਲੇਂਟ ਕਰੀ ਹੈ। ਐਸ ਐਚ ਓ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੂੰ ਸਾਰਾ ਪਿੰਡ ਨਾਲ ਸੀਗਾ ਅਤੇ ਕੰਪਲੇਂਟ ਦੇ ਤੀ ਅਤੇ ਉਹਨਾਂ ਨੇ ਡੀ ਐਸ ਪੀ ਸਾਹਿਬ ਨੇ 4 ਵਜੇ ਸਾਨੂੰ ਮੰਡੇ ਬੁਲਾਇਆ ਸੋਮਵਾਰ। ਅਤੇ ਕਮੇਟੀ ਦੇ ਪ੍ਰਧਾਨ ਨੇ, ਪ੍ਰਧਾਨ ਸਾਹਿਬ, ਜਿਹੜੇ ਲੋਕ ਕਹਿੰਦੇ ਨੇ, ਕਹਿੰਦੇ ਕਿ ਅਸੀਂ ਐਸ ਸੀ ਭਾਈਚਾਰੇ ਦਾ ਹੱਕ ਲੈਣ ਵਾਸਤੇ ਸੰਘਰਸ਼ ਲੜ ਰਹੇ ਹਾਂ, ਕਾਨਫਰੰਸਾਂ ਹੋ ਰਹੀਆਂ ਉਹਨਾਂ ਦੀਆਂ, ਜਾਂ ਫਿਰ ਕਹਿੰਦਾ ਹਰੀਜਨ ਭਰਾਵਾਂ ਨੂੰ ਹੱਕ ਦੇਣਾ 33% ਹਿੱਸਾ ਦਵਾਉਣਾ, ਤਾਂ ਉਹਨਾਂ ਕੋਲ ਆਪਣੇ ਕਬਜ਼ੇ ਵੀ ਹੈ ਕੋਈ ਜ਼ਮੀਨ 'ਤੇ ਕੀਤਾ ਹੋਇਆ ਕਿ ਨਹੀਂ? ਹੈਗਾ, 5-7 ਬੰਦਿਆਂ ਨੇ ਕੀਤਾ ਹੋਇਆ ਕੁਛ। ਅਤੇ ਉਹਨਾਂ ਨੂੰ ਤੁਸੀਂ ਛੁਡਵਾਉਣ ਵਾਸਤੇ ਕਿਤੇ ਕੀਤੀ ਨਹੀਂ ਪੈਰਵਾਈ? ਹਾਲੀ ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਜਿੱਦਾਂ ਉਹਨਾਂ ਦੇ ਪੇਜ 'ਤੇ ਹੁਣ ਉਹਨਾਂ ਨੇ ਨਵੇਂ ਜੇ ਕਰ ਲਏ ਪਿੰਡ ਵਾਲੇ ਕੁਛ ਇੰਨਾ ਇਤਰਾਜ਼ ਕਰਦੇ ਨਹੀਂ ਹੈਗੇ ਵੀ ਚਲੋ ਮਾੜਾ ਮੋਟਾ ਬਣਾ ਰੱਖਿਆ, ਪਰ ਹੁਣ ਜਦ 33% ਦੱਸਦੇ ਹੈਗੇ ਉਹਨਾਂ ਨੂੰ ਤਾਂ ਮਿਲਿਆ ਨਹੀਂ, ਏ ਡੀ ਸੀ ਸਾਹਿਬ ਤੋਂ ਸਾਡੇ ਹੱਕ 'ਚ ਕੇਸ ਹੋ ਗਿਆ। ਅਤੇ ਪੂਰੇ ਹਰੀਜਨ ਭਰਾ ਜਿਹੜੇ ਨੇ ਤੁਹਾਡੇ ਕੀ ਗੱਲ ਕਰੀਏ, ਤੁਹਾਡੇ ਤੋਂ ਹਿੱਸਾ ਮੰਗ ਰਹੇ ਨੇ ਜਾਂ ਫਿਰ 4-5 ਜਿਹੜੇ
दोष लाए ने कहिंदा कि साडी जमीन विचों पिलर पट्टे गए ने दो एसी भी चोरी करे गए ने तुहाडे वल्लों कीता गया है काम नहीं नहीं सर साडे वल्लों कोई नहीं सर असीं तां रात नूं अपनी ड्यूटी करके जी रात नूं सो गए सानूं कोई पता नहीं है वी किसने कीता किसने नहीं साडे नाल तां जी उहनां दी पहले ही चल रही है इह बंदे रणधीर सूद रविंदर सिंह निप्पी ब्लाक समिति इक बलवीर सिंह इह तां जी नजायज़ कब्जा कर रहे जमीन ते इहनां नूं बाहर दे बंदे नूं करा रहे हैं हाई कोर्ट तों स्टे हुई भी है ਤੇ ਹੁਣ ਦੇ ਬਾਵਜੂਦ ਇਹ ਬੰਦੇ ਸਾਡੇ ਤੇ ਜੀ ਬਸ ਕਹਿੰਦੇ ਸਾਡੀ ਖਿਓਟ ਜੀਨ ਹੈ ਮਾਲਕਾਂ ਦੇ ਨਾਮ ਹੈ ਸਰ ਇਹਦਾ ਸਾਡੀ ਏਡੀਸੀ ਕੇ ਕੋਲ ਜੀ ਸਾਡਾ ਅਪੀਲ ਪਈ ਵੀ ਹੈ ਜੀ ਅਪੀਲ ਸਾਡੀ ਚੱਲ ਰਹੀ ਹੈ ਉੱਥੇ ਕੇਸ ਚੱਲ ਰਿਹਾ ਜੀ ਇਹ ਵੀ ਦੋਸ਼ ਲੱਗ ਰਹੇ ਨੇ ਕਹਿੰਦੇ ਤੁਸੀਂ ਪਹਿਲਾਂ ਵੀ ਕਈ ਲੋਕਾਂ ਤੇ ਬਲੈਕਮੇਲ ਕਰਕੇ ਪੈਸੇ ਲਏ ਨੇ ਇਹ ਦੋਸ਼ ਨੇ ਉਹਨਾਂ ਦੇ ਨਹੀਂ ਜੀ ਨਹੀਂ ਕਿਸੇ ਤੋਂ ਪੈਸਾ ਨਹੀਂ ਲਿਆ ਸਭ ਇਹਨਾਂ ਦਾ ਖੈਰ ਦੀ ਸਟੇ ਹੈ ਜੀ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਤੇ ਉਹ ਕਹਿੰਦੇ ਫੈਸਲਾ ਕਰ ਲਓ ਅਸੀਂ ਉਹਨਾਂ ਨਾਲ ਕੋਈ ਫੈਸਲਾ ਨਹੀਂ ਕਰਿਆ ਜੀ ਉਹਨਾਂ ਉਹ ਕਹਿੰਦੇ ਵੀ ਇੰਨੇ ਪੈਸੇ ਤੁਹਾਨੂੰ ਦੇ ਦੋਗੇ ਤੁਸੀਂ ਫੈਸਲਾ ਕਰ ਲਓ ਅਸੀਂ ਕੋਈ ਫੈਸਲਾ ਨਹੀਂ ਕਰਿਆ ਜੀ ਉਹਨਾਂ ਨਾਲ ਤੁਹਾਡੇ 4-5 ਬੰਦਿਆਂ ਦੇ ਨਾਮ ਲਿਆ ਕਹਿੰਦਾ ਕਿ ਇਹ ਅੱਗੇ ਹੋਏ ਹੋਏ ਨੇ ਪੈਸੇ ਭਾਲਦੇ ਨੇ ਸਾਨੂੰ ਕਹਿੰਦਾ ਕਿਸੇ ਦੇ ਥਰੂ ਮੰਗ ਵੀ ਕੀਤੀ ਗਈ ਪੈਸੇ ਦੀ ਪਰ ਅਸੀਂ ਪੈਸੇ ਨਹੀਂ ਦੇਣੇ ਸਾਡਾ ਹੱਕ ਹੈ ਜ਼ਮੀਨ ਸਾਡੀ ਹੈ ਸਰ ਜ਼ਮੀਨ ਸਾਡੀ ਸਾਡਾ ਵੀ ਹਿੱਸਾ ਜੀ ਅਸੀਂ ਮੁੱਢ ਤੋਂ ਜੀ ਪਹਿਲਾਂ ਤੋਂ ਉਸੀ ਪਿੰਡ 'ਚ ਰਹਿ ਰਹੇ ਜੀ ਅਸੀਂ ਸਾਡਾ ਵੀ ਉਸਦੇ ਵਿੱਚ ਹਿੱਸਾ ਜ਼ਮੀਨ ਦੇ ਵਿੱਚ ਨਹੀਂ ਕੋਈ ਕੋਰਟ ਨੇ ਤੁਹਾਨੂੰ ਆਰਡਰ ਦਿੱਤਾ ਜਾਂ ਤੁਹਾਨੂੰ ਧੀਰ ਬਣਾਇਆ ਕਿ ਹਾਂ ਤੁਹਾਨੂੰ ਹਿੱਸਾ ਮਿਲੇਗਾ ਸਰ ਸਾਡੀ ਅਪੀਲ ਪਈ ਵੀ ਹੈ ਜਿਸ ਦਿਨ ਕੋਰਟ ਧੀਰ ਬਣਾਊਗਾ ਅਸੀਂ ਕੇਸ ਲੜੂੰਗੇ ਜੀ ਹਾਲੀ ਸਾਡੀ ਅਪੀਲ ਪਈ ਵੀ ਹੈ ਜਿਸ ਦਿਨ ਅਪੀਲ ਸਾਡੀ ਪਰ ਸਾਡਾ ਸੁਣਵਾਈ ਹੋ ਗਈ ਅਸੀਂ ਲੜੂੰਗੇ ਜੀ ਕਿ ਜਿਹੜੀ ਜ਼ਮੀਨ ਹੈ ਉਹ ਕਹਿੰਦੇ ਕਿ ਜਿਹੜੇ ਇਹ ਬੰਦੇ ਅੱਗੇ ਹੋਏ ਹੋਏ ਨੇ ਕਹਿੰਦਾ ਉਹਨਾਂ ਕੋਲ ਪਹਿਲਾਂ ਹੀ ਕਹਿੰਦਾ ਕਾਫੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਇਹ ਸੱਚ ਹੈ ਬਿਲਕੁਲ ਸਰ ਸਾਡੇ ਕੋਲ ਜ਼ਮੀਨ ਤੇ ਜੀ ਉੱਪਰ ਡੈਮ 'ਚ ਅਸੀਂ ਉਸ ਪਿੰਡ ਦੇ ਸਾਡੀ ਵੀ ਜੀ ਉਸ ਪਿੰਡ ਦੇ ਵਿੱਚ ਹੱਕ ਹੈ ਸਾਡੀ ਵੀ ਖਿਓਟ ਜ਼ਮੀਨ ਹੈ ਤੀ ਅਸੀਂ ਵੀ ਉਸ ਪਿੰਡ ਦੇ ਮਾਲਕਾਂ ਨੇ ਜੀ ਠੀਕ ਹੈ ਜੀ ਜੇ ਇਹਨਾਂ ਦਾ ਹਿੱਸਾ ਪਿੰਡਾਂ ਦਾ ਸਾਡਾ ਵੀ ਹੈਗਾ ਜੀ ਹੋਰ ਐਸੀ ਭਾਈਚਾਰਾ ਕਿੱਥੇ ਜਾਊਗਾ ਜੀ ਸਾਂਵਲਾ ਜ਼ਮੀਨ ਜੇ ਸਾਂਵਲਾ ਜ਼ਮੀਨ ਹੈ ਪਹਿਲਾਂ ਸਾਂਵਲਾ ਜ਼ਮੀਨ ਦੀ ਜੀ ਜਿਸ ਟਾਈਮ ਕਬਜ਼ੇ ਹੋਏ ਵੇ ਆ ਉਹ ਸਾਰਿਆਂ ਨੇ ਕੋਈ ਮੈਂ ਨਹੀਂ 100-150 ਘਰ ਹੈ ਜੱਟਾਂ ਨੇ ਵੀ ਵਿੱਚ ਕਬਜ਼ੇ ਕਰੇ ਵੇ ਆ ਜੀ ਅਸੀਂ ਤਾਂ ਚਲੋ ਸਾਂਵਲਾ ਤੇ ਕਰੇ ਵੇ ਇਹ ਮਨਜਿੰਦਰ ਸਿੰਘ ਇਹਨਾਂ ਨੇ ਦਰਸ਼ਨ ਸਿੰਘ ਜਿਹੜਾ ਪ੍ਰਧਾਨ ਹੈ ਇਹਨਾਂ ਦੇ ਗਲੀਆਂ ਦੇ ਬੀਵੇ ਆ ਜੀ ਟੋਬੇ ਦੀਆਂ ਮਨਜਿੰਦਰ ਨੇ ਟੋਬਾ ਦੱਬਿਆ ਵਾ ਰਵਿੰਦਰ ਨੇ ਗਲੀ ਲਾਲਾਂ ਵਾਲੀ ਪੀਰ ਦੀ ਦੱਬੀ ਵੀ ਹੈ ਜੀ ਅਸੀਂ ਤਾਂ ਕੋਈ ਸਾਂਝੀ ਜਗ੍ਹਾ ਨਹੀਂ ਸਾਂਵਲਾ ਤਾਂ ਜੀ ਸਾਂਵਲਾ 'ਚ ਮਕਾਨ ਪਾਏ ਵੇ ਪੁਰਾਣੇ ਉਹ ਕਿਉਂ ਕਹਿ ਰਹੇ ਨੇ ਕਿ ਤੁਹਾਡੇ ਵੱਲੋਂ ਪਿੱਲਰ ਹੀ ਪੱਟੇ ਗਏ ਨੇ ਏਸੀ ਵੀ ਚੋਰੀ ਕਰੇ ਗਏ ਅਸੀਂ ਕੋਈ ਏਸੀ ਨਹੀਂ ਚੋਰੀ ਕਰਿਆ ਨਾ ਉਹਨਾਂ ਦੇ ਕਿਸੇ ਨੇ ਪਿੱਲਰ ਪੱਟੇ ਸਾਡੇ ਤਾਂ ਦਿਹਾੜੀਦਾਰ ਬੰਦੇ ਆ ਜੀ ਦਿਹਾੜੀ ਕਰਕੇ ਵਿਚਾਰੇ ਰਾਤ ਨੂੰ ਪੈ ਜਾਂਦੇ ਉਹਨਾਂ ਨੇ ਕਿੱਥੇ ਪੱਟਣੇ ਆ ਜੀ ਪਿੱਲਰ ਇਹ ਤਾਂ ਇਹਨਾਂ ਦੀ ਆਪਣੀ ਸੂਤ ਹੁੰਦੀ ਆਪਣੀ ਸਿਆਤ ਹੈ ਜੀ ਸਾਨੂੰ ਕਹਿੰਦੇ ਮੰਗ ਕੀ ਹੈ ਹੁਣ ਸਰ ਸਾਡੀ ਤਾਂ ਮੰਗ ਇਹੀ ਹੈ ਵੀ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਇਨਸਾਫ਼ ਕੀ ਮੰਗਦੇ ਇਨਸਾਫ ਜੋ ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਜੋ ਸਾਡਾ ਹੱਕ ਹੈ ਸਾਨੂੰ ਮਿਲਣਾ ਇਨਸਾਫ਼ ਤਾਂ ਕੋਰਟ ਨੇ ਦੇਣਾ ਨਾ ਜੀ ਹਾਂਜੀ ਹਾਂ ਕੋਰਟ ਨੇ ਦੇਣਾ ਇਹਨਾਂ ਨੇ ਪਿੰਡਾਂ ਵਾਲਿਆਂ ਤੋਂ ਦੇਣਾ ਜੀ ਤੁਸੀਂ ਦੇਖ ਸਕਦੇ ਹੋ ਕਿ ਮਾਮਲਾ ਪੁਲਿਸ ਦੇ ਵਿੱਚ ਪਹੁੰਚ ਗਿਆ ਤੇ ਇਹਨਾਂ ਦੇ ਦੋਸ਼ ਲੱਗੇ ਸੀ ਕਿ ਜਿਹੜਾ ਉੱਥੇ ਪਿੱਲਰ ਪੱਟੇ ਗਏ ਨੇ ਏਸੀ ਵੀ ਚੋਰੀ ਕਰੇ ਗਏ ਨੇ ਪਰ ਇਹਨਾਂ ਨੇ ਦੋਸ਼ਾਂ ਨੂੰ ਨਕਾਰਿਆ ਕਿ ਅਸੀਂ ਆਪਣੇ ਹੱਕਾਂ ਪਿੱਛੇ ਲੜ ਰਹੇ ਹਾਂ ਤੇ ਲੜਦੇ ਰਹਾਂਗੇ ਜਦੋਂ ਤੱਕ ਕੋਰਟ ਦਾ ਫੈਸਲਾ ਨਹੀਂ ਆਉਂਦਾ ਹੁਣ ਇਸ ਨੂੰ ਲੈ ਕੇ ਮੁੱਲਾਪੁਰ ਦੇ SHO ਨਾਲ ਵੀ ਗੱਲ ਕਰਦੇ ਹਾਂ ਕਿ ਇਹਨਾਂ ਦੇ ਮਾਮਲੇ ਬਾਰੇ ਕੀ ਕਰ ਰਹੇ ਨੇ ਇਸੇ ਮਸਲੇ ਨੂੰ ਲੈ ਕੇ ਮੁੱਲਾਪੁਰ ਦੇ SHO ਸਾਹਿਬ ਸਤਿੰਦਰ ਸਿੰਘ ਜੀ ਨਾਲ ਗੱਲ ਕਰਦੇ ਹਾਂ ਕਿਉਂਕਿ ਮਾਮਲਾ ਕਾਫੀ ਗੰਭੀਰ ਹੈ ਦੋਨੇ ਧਿਰਾਂ ਮੋ ਸਾਹਮਣੀਆਂ ਨੇ ਕਿਉਂਕਿ ਜੇ ਗੱਲ ਕਰੀਏ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀਆਂ ਕਾਨਫਰੰਸਾਂ ਚੱਲ ਰਹੀਆਂ ਨੇ ਇੱਕ ਦੂਜੇ ਦੋਸ਼ਣਬਾਜ਼ੀ ਜਿਹੜੀ ਚੱਲ ਰਹੀ ਹੈ ਤੇ ਮਾਮਲਾ ਹੁਣ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚ ਗਿਆ ਹੈ ਇੱਕ ਧਿਰ ਨੇ ਦੋਸ਼ ਲਾਇਆ ਸੀ ਕਿ ਸਾਡੇ ਜਿਹੜੀ ਜਗ੍ਹਾ 'ਚੋਂ ਪਿੱਲਰ ਪੱਟੇ ਗਏ ਨੇ ਸਰ ਜਿਹੜਾ ਇਹ ਮਾਮਲਾ ਪਿੰਡ ਸਿਉਂਕ ਦਾ ਆਇਆ ਜਿਹੜੀ ਜਗ੍ਹਾ ਕਹਿੰਦੇ ਨੇ ਕਿ ਪਿੱਲਰ ਪੱਟੇ ਗਏ ਨੇ ਤੁਹਾਡੇ ਵੱਲੋਂ ਕੋਈ ਪਰਚਾ ਦਰਜ ਕੀਤਾ ਗਿਆ ਉਹਨਾਂ ਦੋਸ਼ਾਂ ਦੇ ਖਿਲਾਫ ਜਿਨ੍ਹਾਂ ਨੇ ਇੱਦਾਂ ਕਾਰਵਾਈ ਕੀਤੀ ਹੈ ਨਹੀਂ ਇਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਸਾਡੇ ਇੱਥੇ ਪਿੱਲਰ ਲੱਗੇ ਹੋਏ ਸੀਗੇ ਤੇ ਉਹ ਪਿੱਲਰ ਪੱਟੇ ਗਏ ਨੇ ਮੈਂ ਆਪ ਮੌਕਾ ਦੇਖ ਕੇ ਆਇਆ ਪਰ ਉੱਥੇ ਹਲੇ ਇਹ ਕਲੀਅਰ ਨਹੀਂ ਹੋਇਆ ਕਿ ਉਹ ਪਿੱਲਰ ਕਿਨੇ ਪੱਟੇ ਆ ਜਾਂ ਉਹ ਕਿਵੇਂ ਪੱਟੇ ਗਏ ਨੇ ਠੀਕ ਹੈ ਜੀ ਦੂਜੀ ਗੱਲ ਇਹ ਹੈ ਕਿ ਪਹਿਲਾਂ ਇਹ ਜਿਹੜੇ ਪਿੰਡ ਦੂਜੀ ਪਾਰਟੀ ਹੈ ਉਹ ਉੱਥੇ ਬੂਟੇ ਲਾ ਰਹੇ ਸੀਗੇ ਬਟ ਇਹਨਾਂ ਦਾ ਹਲੇ ਉਹ ਜ਼ਮੀਨੀ ਡਿਸਪਿਊਟ ਹੈ ਜਿਹਨੂੰ ਅਸੀਂ ਕਲੀਅਰ ਕਰਕੇ ਪੇਪਰ ਚੈੱਕ ਕਰਕੇ ਵੈਰੀਫਾਈ ਕਰਕੇ ਜੋ ਵੀ ਅਗਲਾ ਹੁਕਮ ਹੋਏਗਾ ਉਹ ਇਹਨਾਂ ਨੂੰ ਦੱਸ ਦਾਂਗੇ ਪਾਰਟੀਆਂ ਨੂੰ ਕਿਹਾ ਗਿਆ ਕਿ ਵੀ ਤੁਸੀਂ ਆਪਸ 'ਚ ਲੜਾਈ ਝਗੜਾ ਨਹੀਂ ਕਰਨਾ ਵੀ ਉੱਥੇ ਜਿਹਨੇ ਜਦੋਂ ਤੱਕ ਤੁਸੀਂ ਡਾਕੂਮੈਂਟ ਨਹੀਂ ਲੈ ਕੇ ਆਉਂਦੇ ਉਹ ਜ਼ਮੀਨ 'ਚ ਨਹੀਂ ਜਾਣਾ